ਰਹਿਣ ਚਰਨਾਈ, ਜੋ ਦਿਨ ਆਵੇ ਸੋ ਦਿਨ ਜਾਈ, ਜੋ ਦਿਨ ਆਵੇ ਸੋ ਦਿਨ ਜਾਈ, ਕਰਨਾ ਪੂਛ ਕਰਨਾ ਪੂਛ ਰਹਿਣ ਚਰਨਾ, ਤਿੰਨ ਕੀ ਧੂੜ
ਪਾਵਨ ਸਥਾਨ ਤੇ ਸ਼ੋਭਿਤ ਦਸ ਗੁਰੂ ਸਾਹਿਬਾਨ ਦੀ ਧਰਤੀ ਤੋਂ ਸੁਭਰ ਦੇ ਪ੍ਰਕਟ ਸ਼ਬਦ ਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਬੋਲ ਵਿੱਚ ਪ੍ਰਾਰਥਨਾ ਕਰਨ ਸਰਕਾਰ ਜੀ ਸੰਗਤ ਜੀ ਉਹ ਫਤਿਹ ਇਸ ਕਰਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਬਹੁਤ ਹੀ ਗੁਰੂ ਪਿਆਰੀ ਸਾਧ ਸੰਗਤ ਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਦਾ ਗੁਰਦੇਵ ਸਿੰਘ ਘੁੰਮਣ IAS ਉਹਨਾਂ ਦਾ ਅਚਾਨਕ ਚਲੇ ਜਾਂਦਾ ਇਸ ਦੁਨੀਆਂ ਤੋਂ। ਇੱਕੋ ਗੱਲ ਯਾਦ ਕਰਾਉਂਦਾ ਹੈ ਕਿ ਜਿਹੜੀ ਜ਼ਿੰਦਗੀ ਹੈ ਇਹ ਜ਼ਰੂਰੀ ਨਹੀਂ ਲੰਬੀ ਹੋਵੇ, ਇਹ ਜ਼ਿੰਦਗੀ ਮਹਾਨ ਹੋਣੀ ਚਾਹੀਦੀ ਹੈ। 100 ਸਾਲ ਪੀਜੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੱਚੀ ਦਸਵੀਂ ਗੋਲ ਵਿੱਚ ਸ਼ੁਰੂ ਹੋਏ ਸਾਧ ਸੰਗਤ ਆਓ ਰਸਤਾ ਪਿੱਤਰ ਕਰੀਏ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਡੇ ਤ੍ਰਿਵਿਲੇ ਸੱਜਣ ਮੇਰੇ ਛੋਟੇ ਵੀਰ ਸਰਦਾਰ ਗੁਰਦੇਵ ਸਿੰਘ ਘੁੰਮਣ IAS ਜਿਹੜੇ ਇੱਕ ਨਾਮਰਾਜ ਬਿਮਾਰੀ ਦੇ ਨਾਲ ਟਾਕਰਾ ਕਰਦੇ ਹੋਏ ਆਪਣੇ ਸਵਾਸਾਂ ਦੀ ਪੂੰਜੀ ਲੈ ਕੇ ਸਾਡੇ ਸੰਸਾਰ ਦੇ ਵਿੱਚੋਂ ਪਰ ਜਵਾਨੀ ਵਿੱਚ ਚਲੇ ਗਏ ਨੇ। ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਨ ਲਈ ਉਹਨਾਂ ਦੇ ਮਿੱਤਰ ਦੋਸਤ ਜਮਾਤੀ ਰਿਸ਼ਤੇਦਾਰ ਉਹਨਾਂ ਦੇ ਨਾਲ ਸਹਿਚਾਰ ਰੱਖਣ ਵਾਲੇ ਉਹਨਾਂ ਦੇ ਬੈਚਮੇਟ IAS ਅਧਿਕਾਰੀ ਸ਼ੈਸ਼ ਜੱਜ MLA ਸਾਬਕਾ MLA ਤੇ ਹੋਰ ਸਾਰੇ ਖੇਤਰਾਂ ਦੇ ਵਿੱਚੋਂ ਮੈਂ ਦੇਖ ਰਿਹਾ ਗਮਗੀਨ ਹਾਲਾਤ ਦੇ ਵਿੱਚ ਬੈਠੇ ਮੈਂ ਵਾਹਿਗੁਰੂ ਅੱਗੇ ਇਹ ਅਰਦਾਸ ਕਰਦਾ ਕਿ ਇਹ ਸੱਚੇ ਪਾਤਸ਼ਾਹ ਉਹ ਪਿਛਲੇ ਰੂਹ ਜਿਹੜੀ ਸਾਡੇ ਕੋਲ ਚਲੀ ਗਈ ਹੈ ਉਸ ਨੂੰ ਆਪਣੀ ਗੋਦ ਵਿੱਚ ਵਾਸ ਰੱਖਣਾ, ਤੇਰੀ ਭੈਣ ਨੂੰ ਇਹਨਾਂ ਬੱਚਿਆਂ ਨੂੰ ਆਪਣੀ ਗੋਦ ਵਿੱਚ ਰੱਖ ਕੇ ਅੰਗ ਸੰਗ ਰਹਿ ਕੇ ਇਹਨਾਂ ਦੀ ਹਿਫਾਜ਼ਤ ਕਰਨੀ ਔਰ ਜਿਹੜੇ ਸਾਰੇ ਸੱਜਣ ਦੁੱਖ ਵਿੱਚ ਸ਼ਰੀਕ ਹੋਏ ਨੇ ਜਿਹੜੀਆਂ ਉਹਨਾਂ ਦੀਆਂ ਦੁਆਵਾਂ ਨੇ ਉਹ ਇਸ ਪਰਿਵਾਰ ਨੂੰ ਲੱਗਣ। ਮੇਰੇ ਦਿਲ ਨਾ ਹੀ ਗਈ ਮੇਰੇ
Thank you.
सतगुरु जी आपके विचरी हुए रूप में सतगुरु जी आप अपने चरणों में धन्यवाद को बुलाओ करें। वाहेगुरु जी का खालसा मार्ग संसार को नानक फिर नहीं कोई जो Thank you.
संतो बन गया नाम गोविंद का।
Yeah.
समय अनुसार यह समा जो है सैतान की वाणी अनुसार हर एक होता है, पर यह है कि यह समा किसी को दसता नहीं है कि मैं आ रहा। जितनी याद परमेश्वर ने लिखी होती, जितने सुवास लिखे होते हैं, उस तो असी एक भी सुवास ज्यादा नहीं ले सकते। इससे घटना प्रमाण करते हैं पही बराबर मानुख देवरिया गोविंद मिलन की एक इस संसार के जो कुछ भी आपको दिस गया है सही है, वो परमेश्वर का नाम है। जिस बारे गुरु सैर प्रमाण करते हैं नाम रहे हो तो मैं प्रमाण कर दिया गुरु का वचन बसै जीना जी जल नहीं डूबे तस्कर नहीं देवै पाहे ना सके। उस परमेश्वर के नाम ना तो अग सड़ सकती है, ना जल ही रो सकता है, तो ना कोई चोर ही चला के लैके जा सकता है। ये जिहड़ा जीव परमेश्वर का नाम जपता है उसे का ही होता है। कोई ये नहीं कि परिवार के कोई एक जपेगा तो उसका पहला बाकी जीवन में मिलेगा गुरु साहब भाई जोड़ा जपेगा उस ही है। जितने असी इतने तुरे बैठे हैं भाई साहबों की बाणी अनुसार कोई भी चीज ऐसी नहीं है नाम तो बगैर जी संभाव नहीं है। पहले पातशाह भी प्रमाण करते हैं कूड़ राजा कूड़ प्रत्या कूड़ सब संसार कूड़ मंदिर कूड़ माड़ी कूड़ पैसन हार कूड़ सोईना कूड़ रूपा कूड़ पहन हार कूड़ काया कूड़ कप्पड़ कूड़ रूपया पार कूड़ मिया कूड़ बीबी खप होए खार किस लाल की जय दोस्ती सब जग चलन हार। कहते भाई ठीक है मन के जो कोई जीव चला जाता है परिवार के वैराग होता है जितना समा उसने जा रहा हों सारे जीवन में भाई वो एक पिक्चर में नहीं आई एक पग सारी जो फिल्म होंगी है इस जीवन के सामने आई वो ही मन के वैराग लैके आई वो अच्छी चीज़ा जी वो सामने आ जाती हैं जिस करके मन च वैराग आ जाता है। गुरु साहब जी कहते भाई इस संसार में वो ही समझता है जिसने इस संसार को बनाया है। जो यह जानो सो यो ना ही जानन हार है कहो कर जाओ। इस करके गुरु साहब करते परमेश्वर तो बलिहार करना जिसने ये संसार बनाया है। गुरु साहब ने गुरबाणी में अनेक उदाहरण दिखाई सो समय की पाबंदी अनुसार परिवार को जो हुक्म होया शिवराज जी निमाणिया तो मान करके कीर्तन की समाप्ति करेंगे। सचखंड श्री हरिमंदर साहब वरसाए हुए जो राखी जत्था है भाई साहब भाई जगतार सिंह जी भी ताजे को लाए हैं उनका भी तुम्हें गुरबाणी का आनंद लेना है और साहबों की बाणी शब्द करके आप कीर्तन की समाप्ति करते हैं। गुरु साहब जी जितनी बाणी पढ़ी जाती है उस जीवन सहारी को आओ इस शब्द के नाल जुड़ते हैं उस तो बाद कीर्तन की समाप्ति करते हैं। हर जियो हर जियो
ਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ।
Bahor bahori, ilhi sanmaga.
ਸਿਕਾਰ ਸਿਕਰੀਆਂ ਨੇ
ਸਭਨਾਂ ਨੂੰ ਉੱਚਾ ਤੇ ਸੁੱਚਾ ਜੀਵਨ ਬਖਸ਼ਿਸ਼ ਕਰਕੇ ਕਿਰਤਾਰਥ ਕਰੋ ਜੀ।
ਚਰਨਾਂ ਦਾ ਅਸਥਾਨ ਦੀ ਸੀਸ ਬਖਸ਼ੋ ਸਿੱਖ ਪੜ੍ਹਦੇ ਸੁਣਦੇ ਸਰਬੱਤ ਲਾਹੇਵੰਦ ਹੋਵਣ ਨਾਨਕ ਨਾਮ ਕਰਦੀ ਕਲਾ ਤੇਰੇ ਬਾਣੀ ਸਰਬੱਤ ਦਾ ਉਪਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁੜ ਦੁੱਖ ਨਾ ਹੋਈ
ਜਾਏ ਸੁਖੇ ਜੀ ਰਾਮ ਹਮ ਵੀ ਬੰਧਨ ਤੋਂ ਨਹੀਂ ਰੋਵਾਂ ਜੀ ਨਹੀਂ ਪਾ
ਅੱਖਾਂ ਦਾ ਤਾਰਾ ਹਰਸ਼ ਘੁੰਮਣ, ਉਹਨਾਂ ਦੇ ਭਾਈ ਸਾਹਿਬ ਰਾਜਵੀਰ ਘੁੰਮਣ ਜੀ ਅੱਜ ਸਾਰੇ ਦੁੱਖ ਵਿੱਚ ਡੁੱਬੇ ਹੋਏ ਨੇ। ਸਾਡਾ ਘੁੰਮਣ ਸਾਹਿਬ ਨਾਲ ਵਾਹ ਤਕਰੀਬਨ ਸਾਲ 1980 ਤੋਂ ਹੈ, ਜਦੋਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਅੰਗਰੇਜ਼ੀ ਕਰਦੇ ਸੀ। ਕਈ ਲੋਕ ਪੈਸੇ ਕਮਾਉਂਦੇ ਨੇ, ਕਈ ਲੋਕ ਸਵਾਰਥ ਕਮਾਉਂਦੇ ਨੇ ਤੇ ਕਈ ਲੋਕ ਧੰਦੇ ਕਮਾਉਂਦੇ ਨੇ। ਘੁੰਮਣ ਸਾਹਿਬ ਦੋਸਤਾਂ ਦੇ ਦੋਸਤ, ਇੱਕ ਹੋਣ ਦੇ ਦੋਸਤਾਂ ਦੇ ਖੜੇ ਹੋਣ ਵਾਲੇ, ਦੋਸਤਾਂ ਨਾਲ ਖੜਨ ਵਾਲੇ, ਪਿਆਰ ਕਰਨ ਵਾਲੇ, ਬਹੁਤ ਹੀ ਧੀਮੇ ਮਿਜ਼ਾਜ ਦੇ ਹਸਮੁੱਖ ਇਨਸਾਨ। ਜਦੋਂ ਵੀ ਕਦੇ ਕਿਸੇ ਦੋਸਤ ਨੇ ਉਹਨਾਂ ਨੂੰ ਆਵਾਜ਼ ਮਾਰੀ, ਮੇਰਾ ਨਹੀਂ ਖਿਆਲ ਕਦੇ ਕਿਸੇ ਨੂੰ ਉਦਾਸੀ ਹੋਈ ਹੋਵੇ। ਬਹੁਤ ਵੱਡੀ ਗੱਲ ਹੈ ਬੇਟੀ ਤਪਿੰਦਰ ਕੌਰ, ਹਰ ਮਾਂ ਬਾਪ ਚਾਹੁੰਦਾ ਬੱਚੇ ਲਾਇਕ ਹੋਣ, ਹਰ ਮਾਂ ਬਾਪ ਚਾਹੁੰਦਾ ਬੱਚੇ ਅਫਸਰ ਹੋਣ, ਹਰ ਮਾਂ ਬਾਪ ਚਾਹੁੰਦਾ ਕਿ ਬੱਚਿਆਂ ਦਾ ਦੁਨੀਆਂ 'ਚ ਨਾਂ ਹੋਵੇ। ਪਰ ਕਰਦੇ ਹੱਥ ਬੜੇ ਨੇ ਜਿਸ ਭਾਵੇਂ ਜਿਸ ਦੇ ਤਪਿੰਦਰ ਕੌਰ ਸਾਡੀ ਬੇਟੀ ਦੀ ਲਾਇਕ ਹੈ ਲੰਡਨ ਸਕੂਲ ਆਫ ਇਕਨੋਮਿਕਸ, ਜਿੱਥੇ ਏਸ਼ੀਆ ਦੇ ਬੱਚਿਆਂ ਵਿੱਚੋਂ ਤਾਵੇਂ ਤਾਵੇਂ ਨੂੰ ਮਾਣ ਦਿੱਤਾ ਦਾ ਸਰੋਂ ਦਾ, ਉੱਥੋਂ ਪੜ੍ਹੀ। ਬੇਟਾ ਇਸੇ ਤਰ੍ਹਾਂ ਬਹੁਤ ਉੱਚੀ ਡਿਗਰੀ ਕਰਦੇ ਨੇ ਅਮਰੀਕਾ ਗਿਆ। ਇਸ ਉਦਾਸੀ ਦੀ ਘੜੀ ਉਹਨਾਂ ਬੱਚਿਆਂ ਨੇ ਆਪਣੀਆਂ ਨੌਕਰੀਆਂ ਛੱਡ ਕੇ, ਕੰਮ ਛੱਡ ਕੇ ਜਿਵੇਂ ਆਪਣੇ ਪਿਤਾ ਨੂੰ ਸੰਭਾਲਿਆ, ਬਿਮਾਰੀ ਵਿੱਚ ਉਹਨਾਂ ਦੀ ਸੇਵਾ ਕੀਤੀ, ਇਹੋ ਜਿਹੇ ਬੱਚੇ ਪਰਮਾਤਮਾ ਸਭ ਨੂੰ ਦੇਵੇ। ਰਾਜਵੀਰ ਘੁੰਮਣ ਜੀ ਬੈਠੇ ਨੇ, ਜਿਉਂਦਿਆਂ ਦਾ ਸ਼ਾਇਦ ਭਰਾਵਾਂ ਦਾ ਅਹਿਸਾਸ ਨਹੀਂ ਹੁੰਦਾ, ਜਦੋਂ ਚਲੇ ਜਾਂਦੇ ਆ ਫਿਰ ਵਾਲਿਦ ਸਾਹਿਬ ਕਹਿੰਦਾ ਭਾਈ ਮਰਨ ਤੱਕ ਜਾਂਦੇ ਆ ਭੱਜ ਭਾਈ ਬਾਜ ਭਾਈਆਂ ਸੋ ਸੰਸਾਰ, ਬਹੁਤ ਕੁਛ ਲੁੱਟ ਜਾਂਦਾ ਬੰਦੇ ਨੇ। ਅਸੀਂ ਸਟੇਜ ਤੇ ਖੜ ਕੇ ਗੁਰਬਾਣੀ ਦੇ ਤੁਕਾਂ ਬੋਲ ਕੇ ਬਹੁਤ ਲੋਕਾਂ ਨੂੰ ਆਸਣ ਦੇ ਦਿੰਦੇ ਹਾਂ, ਸਿੱਖਿਆ ਦੇ ਦਿੰਦੇ ਹਾਂ, ਸੁਨੇਹ ਦੇ ਦਿੰਦੇ ਹਾਂ, ਪਰ ਜਿਹਨਾਂ ਉੱਤੇ ਬੀਤ ਰਹੀ ਹੁੰਦੀ ਹੈ ਉਹਨਾਂ ਦੇ ਵਿੱਚੋਂ ਇੱਕ ਇੱਕ ਘੜੀ ਗੁਜ਼ਰ ਰਹੀ ਹੁੰਦੀ ਹੈ, ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਤੁਹਾਨੂੰ ਸਾਰਿਆਂ ਨੂੰ ਪਤਾ ਬਾਬਾ ਅਟਲ ਰਾਏ ਨੇ ਆਪਣਾ ਦੋਸਤ ਜਿਉਂਦਾ ਕਰਦਾ ਸੀ ਤੇ ਗੁਰੂ ਸਾਹਿਬ ਨੇ ਉਹਨੂੰ ਕਿਹਾ ਤੂੰ ਕੁਦਰਤ ਦੇ ਵਿਧਾਨ ਚ ਰਜਮ ਦਿੱਤਾ ਹੈ, ਹੁਣ ਇਹਦੇ ਬਦਲੇ ਤੈਨੂੰ ਆਪਣੀ ਜਾਨ ਆਪ ਦੇਣੀ ਪੈਣੀ ਹੈ। ਕਿਹਾ ਜਾਂਦਾ ਕਿ ਅਟਲ ਰਾਏ ਨੇ ਜਪਜੀ ਸਾਹਿਬ ਦਾ ਪਾਠ ਕੀਤਾ ਹਰਿਮੰਦਰ ਸਾਹਿਬ ਦੇ ਨਾਲ ਗੁਰਦੁਆਰਾ, ਤੇ ਉੱਥੇ ਜੋਧੇ ਜੀ ਆਪਣੀ ਮਸਤੀ ਨਾਲ ਸਰੀਰ ਤਿਆਗ ਦਿੱਤਾ। ਉਹਨਾਂ ਨੇ ਆਪਣੇ ਬੇਟੇ ਨੂੰ ਕਿਹਾ ਬੇਟਾ ਤੂੰ ਇੱਕ ਬੰਦਾ ਜਿਉਂਦਾ ਕੀਤਾ, ਕੱਲ ਨੂੰ ਅੰਮ੍ਰਿਤਸਰ ਦੀਆਂ ਮਾਵਾਂ ਸਾਡਾ ਬੂਹਾ ਭਰ ਦੇਣਗੀਆਂ ਮੇਰੇ ਬੱਚਿਆਂ ਨਾਲ, ਗੁਰੂ ਦੇ ਘਰ ਦੇ ਵਿੱਚ ਕਰਾ ਮਾਰ ਕੇ ਦੇ ਕੋਈ ਥਾਂ ਨਹੀਂ। ਸਾਰਾ ਸ਼ਹਿਰ ਰੋ ਰਿਹਾ ਸੀ ਕਿ ਗੁਰੂ ਤਾਂ ਸਾਡੀਆਂ ਵਾਲੇ ਹੈ ਜੀ, ਕਿ ਬੱਚਾ ਕਿੱਡੀ ਕਰਨੀ ਵਾਲਾ, ਕਿੱਡੀ ਉੱਚੀ ਆਤਮਾ ਹੈ ਜੀ, ਗੁਰੂ ਸਾਹਿਬ ਦਾ ਸਾਨੂੰ ਕਰਮ ਚੰਦ ਕੋਲੇ ਆਇਆ ਸੱਚੇ ਪਾਤਸ਼ਾਹ, ਸਾਰੀ ਦੁਨੀਆਂ ਅੱਖਾਂ ਤਰ ਤਰੀ ਬੈਠੀ ਹੈ, ਰੋ ਰਹੀ ਹੈ, ਸਾਰਾ ਅੰਮ੍ਰਿਤਸਰ ਰੋ ਰਿਹਾ, ਤੁਹਾਨੂੰ ਬੱਚੇ ਨਾਲ ਕੋਈ ਬੋਲ ਨਹੀਂ। ਕਹਿੰਦੇ ਕਰਮ ਚੰਦ ਧਰਤੀ ਤੇ ਕੀਰਾ ਮਾਰੀ, ਕੀਰਾ ਮਾਰੀ, ਕਹਿੰਦੇ ਕੋਈ ਖੁਸ਼ੀ ਹੋਈ, ਕਹਿੰਦੇ ਜੀ ਨਹੀਂ। ਕਹਿੰਦੇ ਫਿਰ ਬਟੇਰੇ ਬਟੇਰੀਆਂ, ਕਹਿੰਦੇ ਕੋਈ ਦੁੱਖ ਹੋਇਆ, ਕਹਿੰਦੇ ਨਹੀਂ। ਕਹਿੰਦੇ ਮਹਾਂਪੁਰਸ਼ ਮਿਲ ਕੇ ਮਹਿਮੀ ਦੇਖਦੇ, ਪਰ ਅਸੀਂ ਮਹਾਂਪੁਰਸ਼ ਨਹੀਂ, ਅਸੀਂ ਤਾਂ ਇੱਕ ਕਪਾਲ ਨੂੰ ਆਏ ਕਿ ਘੜੀ ਨੂੰ ਘਰ ਚ ਇੱਕ ਚੀਜ਼ ਨੂੰ ਦੇਖ ਕੇ ਰੋਣਾ। ਸੱਚੇ ਪਾਤਸ਼ਾਹ ਨੇ ਇਸ ਪਰਿਵਾਰ ਉੱਤੇ ਏਡਾ ਵੱਡਾ ਸੰਕਟ ਪਾਇਆ, ਸੰਗਤ ਦੀ ਅਰਦਾਸ ਬਹੁਤ ਵੱਡੀ ਅਰਦਾਸ ਹੈ, ਇਸ ਅਰਦਾਸ ਦੇ ਆਸਰੇ ਇਹ ਪਰਿਵਾਰ ਇਸ ਦੁੱਖ ਦੀ ਘੜੀ ਵਿੱਚ ਤੁਹਾਡੀ ਹਾਜ਼ਰੀ ਵਿੱਚ ਸੱਚੇ ਪਾਤਸ਼ਾਹ ਦੀ ਮਿਹਰ ਨਾਲ ਅੱਜ ਹੋਰ ਕੱਲ ਹੋਰ ਹੌਲੀ ਹੌਲੀ ਜ਼ਿੰਦਗੀ ਰੋਣਾ ਹੋ ਜਾਂਦੀ ਹੈ, ਪਰ ਇਸ ਭਾਣੇ ਨੂੰ ਮਿੱਠਾ ਕਰਕੇ ਮੰਨਣਾ ਸਾਨੂੰ ਗੁਰੂ ਸਾਹਿਬ ਦਾ ਸੰਦੇਸ਼ ਹੈ, ਉਹਨਾਂ ਦੀ ਸਿੱਖਿਆ ਹੈ। ਅੱਜ ਦੇ ਇਸ ਇਕੱਠ ਦੇ ਵਿੱਚ ਬਹੁਤ ਸਾਰੀਆਂ ਪ੍ਰਮੁੱਖ ਸਖਸ਼ੀਅਤਾਂ, ਰਾਜਨੀਤਿਕ ਆਗੂ,
ਪ੍ਰਸ਼ਾਸਨਿਕ ਅਧਿਕਾਰੀ ਔਰ ਭਗਵੰਤ ਸਾਹਿਬ ਦੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਸੈਂਕੜੇ ਦੋਸਤ ਇਸ ਕੰਮ ਵਿੱਚ ਸ਼ਾਮਿਲ ਨੇ, ਰਿਸ਼ਤੇਦਾਰ ਸ਼ਾਮਿਲ ਨੇ। ਅਸੀਂ ਸਾਰਿਆਂ ਤੋਂ ਮਾਫ਼ੀ ਮੰਗਦੇ ਹਾਂ। ਪਰਿਵਾਰ ਤੋਂ ਇਹ ਫੈਸਲਾ ਹੋਇਆ ਕਿ ਸਿਰਫ ਪਰਿਵਾਰਕ ਤੌਰ 'ਤੇ ਜਿਹੜੇ ਉਹਨਾਂ ਦੇ ਬਹੁਤ ਨਜ਼ਦੀਕੀ ਦੋਸਤ ਸਾਥੀ ਰਹੇ ਨੇ ਉਹਨਾਂ ਇੱਕ ਦੋ ਬੁਲਾਰਿਆਂ ਨੂੰ ਅਸੀਂ ਸਮਾਂ ਦੇਣ ਦੀ ਕੋਸ਼ਿਸ਼ ਕਰਾਂਗੇ। ਮੈਂ ਸਭ ਤੋਂ ਪਹਿਲਾਂ ਬੇਨਤੀ ਕਰੂੰਗਾ ਸਾਡੇ ਛੋਟੇ ਵੀਰ ਸਤਿਗੁਰਪ੍ਰੀਤ ਸਿੰਘ ਗੁਰੂਕਾ ਨੂੰ ਕਿ ਉਹ ਆ ਕੇ ਘੁੰਮਣ ਸਾਹਿਬ ਨੂੰ ਆਪਣੀ ਸ਼ਰਧਾ ਦੇ ਗੁਰੂ ਭੇਟ ਕਰਨ। ਸਤਿਗੁਰਪ੍ਰੀਤ ਸਿੰਘ ਗੁਰੂਕਾ ਗੁਰਦੁਆਰਾ ਸਾਹਿਬ ਜੀ ਦੇ ਪਾਵਨ ਸਥਾਨ ਦੇ ਸੁਸ਼ੋਭਿਤ ਦਸ ਗੁਰੂ ਸਾਹਿਬਾਨ ਦੀ ਧਰਤੀ ਤੋਂ ਸ਼ਬਦ ਜਗ ਕਰਨ ਸ਼ਬਦ ਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਬੋਲ ਵਿੱਚ ਬਿਰਾਜਮਾਨ ਧਰਮ ਸਰਕਾਰੀ ਸੰਗਤ ਜੀ ਉਹ ਫਤਿਹ ਇਸ ਕਰਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਬਹੁਤ ਹੀ ਦਰਦਨਾਕ ਸਮੇਂ ਤੇ ਸਾਡੇ ਸਰਕਾਰੀਓ ਸਾਡੇ ਵੀਰ ਸਰਦਾਰ ਗੁਰਦੇਵ ਸਿੰਘ ਜੀ ਘੁੰਮਣ ਸਾਹਿਬ ਜੀ ਦੀ ਅੰਤਮ ਅਰਦਾਸ ਦੇ ਲਈ ਸ਼ਾਮਿਲ ਹੋਣ ਦੇ ਲਈ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਆਪਣੀ ਹਮਦਰਦੀ ਦਾ ਇਜ਼ਹਾਰ ਕਰਨ ਦੇ ਲਈ ਇੱਥੇ ਹਾਜ਼ਰ ਹੋਏ ਹਾਂ। ਕੋਈ ਵੀ ਇਨਸਾਨ ਜਿਸ ਦੁਨੀਆਂ 'ਤੇ ਆਉਂਦਾ ਹੈ ਪਰਮਾਤਮਾ ਦੇ ਹੁਕਮ ਦੇ ਅਨੁਸਾਰ ਹੀ ਆਉਂਦਾ ਹੈ ਅਤੇ ਉਸ ਰਾਜਪੁਰ ਦੇ ਹੁਕਮ ਦੇ ਅਨੁਸਾਰ ਹੀ ਦੁਨੀਆਂ ਤੋਂ ਚਲਾ ਜਾਂਦਾ ਹੈ। ਮੇਰਾ ਜਨਮ ਦਾ ਭਾਵ ਕਿ ਇਨਸਾਨ ਦੀ ਨੌਂ ਨਿਸ਼ਚਿਤ ਦਾ ਇੱਕ ਗੱਲ ਸੱਚਾਈ ਹੈ ਕਿ ਜੋ ਵੀ ਪ੍ਰਾਣੀ ਇਸ ਦੁਨੀਆਂ 'ਤੇ ਆਇਆ ਹੈ ਇੱਕ ਨਾ ਉਸਨੇ ਇਸ ਦੁਨੀਆਂ ਤੋਂ ਚਲੇ ਜਾਣਾ। ਆਉਣਾ ਉਸ ਇਨਸਾਨ ਦਾ ਸਫ਼ਰ ਹੈ ਜਿੱਥੇ ਆ ਕੇ ਸਾਫ ਨੀਤੀ ਦੇ ਨਾਲ ਦ੍ਰਿੜਾਦੇ ਦੇ ਨਾਲ ਸੱਚੀ ਮਿਹਨਤ ਕਰਦੇ ਨੇ, ਸੱਚੀ ਕਿਰਤ ਕਰਦੇ ਨੇ। ਗੁਰੂ ਮਹਾਰਾਜ ਜੀ ਵੱਲੋਂ ਦਰਸਾਏ ਮਾਰਗ 'ਤੇ ਚੱਲ ਕੇ ਆਪਣਾ ਸਾਫ ਸੁਥਰਾ ਜੀਵਨ ਬਤੀਤ ਕਰਦੇ ਨੇ। ਸੋ ਇਸੇ ਤਰ੍ਹਾਂ ਹੀ ਸਾਡੇ ਸਤਿਕਾਰਯੋਗ ਘੁੰਮਣ ਸਾਹਿਬ ਆਪਣੀ ਸੱਚੀ ਸੇਵਾ ਕਰਦੇ ਕਰਦੇ ਅੰਤ ਘੱਲੇ ਆ ਨਾਮ ਦਾ ਸਤਿ ਔਰ ਚਾਹੇ ਦੇ ਮਹਾਂਵਾਕ ਅਨੁਸਾਰ ਆਪਣੀ ਸੰਸਾਰਿਕ ਯਾਤਰਾ ਪੂਰੀ ਕਰਕੇ ਗੁਰੂ ਮਹਾਰਾਜ ਜੀ ਦੇ ਚਰਨਾਂ ਵਿੱਚ ਜਲ ਰੱਖਦੇ ਨੇ ਅਤੇ ਸਾਨੂੰ ਸਦੀਵੀ ਵਿਛੋੜਾ ਦੇ ਗਏ ਕਿ ਮੈਂ ਇਸ ਮੁਦਾਈ ਮੌਕੇ 'ਤੇ ਸਮੁੱਚੇ ਪਰਿਵਾਰ ਦੇ ਨਾਲ ਸਮੂਹ ਰਿਸ਼ਤੇਦਾਰ ਸਾਹਿਬਾਨ ਦੇ ਨਾਲ ਉਹਨਾਂ ਦੇ ਸਾਰੇ ਦੋਸਤ ਸੰਗਤਾਂ ਦੇ ਨਾਲ ਦੁੱਖ ਸਾਂਝਾ ਕਰਦਾ ਹੋਇਆ ਆਪਣੇ ਵੱਲੋਂ ਆਪਣੇ ਸਮੁੱਚੇ ਪਰਿਵਾਰ ਵੱਲੋਂ ਸਾਡੇ ਤੋਂ ਵਿਛੜੀ ਰੂਹ ਨੂੰ ਸ਼ਰਧਾ ਦੇ ਫੁੱਲ ਅਰਪਣ ਕਰਦਾ। ਸਤਿਕਾਰਯੋਗ ਸਰਦਾਰ ਗੁਰਦੇਵ ਸਿੰਘ ਜੀ ਬਹੁਤ ਹੀ ਨੇਕ ਸੱਚੀ ਕਿਰਤ ਕਰਨ ਵਾਲੇ ਨਿੱਘੇ ਸਵਾਦ ਦੇ ਮਾਲਕ ਇਨਸਾਨ ਸਨ। ਉਹਨਾਂ ਨੇ ਆਪਣੀ ਸਾਰੀ ਜ਼ਿੰਦਗੀ ਸਮਾਜਿਕ ਧਾਰਮਿਕ ਅਤੇ ਬਹੁਤ ਵੱਡੀ ਸੇਵਾ ਸਾਡੇ ਇਸ ਪੰਜਾਬ ਦੀ ਪਬਲਿਕ ਦੇ ਲੇਖੇ ਲਾਈ। ਸਾਰਾ ਜੀਵਨ ਆਪਣਾ ਸੱਚੀ ਸੇਵਾ ਨੂੰ ਸਮਰਪਿਤ ਕੀਤਾ। ਆਪਣੀ ਡਿਊਟੀ ਪੂਰੀ ਮਿਹਨਤ ਲਗਨ ਅਤੇ ਨੇਕ ਨੀਤੀ ਦੇ ਨਾਲ ਨਿਭਾਈ। ਅੱਜ ਵੀ ਸਾਨੂੰ ਉਹਨਾਂ ਦੀਆਂ ਸਲਾਹਾਂ ਦੀ ਜ਼ਰੂਰਤ ਸੀ। ਇਹ ਕਿਸੇ ਨੂੰ ਚੇਤੇ ਨਹੀਂ ਸੀ ਕਿ ਇਸ ਤਰ੍ਹਾਂ ਉਹ ਸਾਨੂੰ ਵਿਛੋੜਾ ਦੇ ਜਾਣਗੇ। ਸਾਡੇ ਕੋਲ ਉਹ ਸ਼ਬਦ ਨਹੀਂ ਜਿਹਦੇ ਨਾਲ ਖਾਲਸਾ ਦੇ ਸਕੀਏ ਗਮ ਵਿੱਚ ਤੁਰਦੇ ਪਰਿਵਾਰ ਨੂੰ, ਉਹਨਾਂ ਦੇ ਹੋਣਹਾਰ ਬੱਚਿਆਂ ਨੂੰ, ਸਾਡੀ ਸਤਿਕਾਰ ਨੂੰ ਵੱਡੇ ਭੈਣ ਜੀ ਵੀ ਰਜਿੰਦਰ ਕੌਰ ਜੀ ਨੂੰ, ਸਾਡੇ ਵੀਰ ਸਰਦਾਰ ਰਾਜਵੀਰ ਸਿੰਘ ਜੀ ਨੂੰ, ਜਿਸ ਤਰ੍ਹਾਂ ਮੇਰੇ ਤੋਂ ਪਹਿਲਾਂ ਸਤਿਕਾਰਯੋਗ ਪੱਟੀ ਸਾਹਿਬ ਸਟੇਜ ਦਾ ਸੰਚਾਲਨ ਕਰਦੇ ਹੋਏ ਫਰਮਾ ਰਹੇ ਸੀ,
कि जिसकी बस सोई रह जाए दोस्त किसी से क्या कीजे। ये परमात्मा का बाणा है, उस बाणे को मनन तो सिवाए साडे कोल कोई चारा नहीं। अज उन्होंने काल चलाने के नाल जिथे साडे बहुत ही नेक ते मेहनती परिवार नूं कदे ना पूरा होने वाला घाटा पिया, उत्थे सानूं निजी तौर पर समाज नूं पंजाब नूं बहुत वड्डा घाटा पिया। आपां सारिआं ने उन्हां दी आत्मा की शांति के लिए गुरु महाराज जी के चरणों के अरदास की है। मैं भी समुची सत्कार संगत के नाल बह के उन्हां दी आत्मा की शांति के लिए गुरु महाराज जी के चरणों के अरदास करना। पिछे समुचे परिवार को सच्चे पातशाह ਭਾਣਾ ਮੰਨਣ ਦਾ ਪਰਵਰਸ਼ੇ ਅਤੇ ਸਾਡੇ ਇਸ ਬਹੁਤ ਹੀ ਨੇਕ ਅਤੇ ਪੰਜਾਬ ਦੀ ਸੇਵਾ ਕਰਨ ਵਾਲੇ ਪਰਿਵਾਰ ਨੂੰ ਹੋਰ ਤਕੜੇ ਹੋ ਕੇ ਸਮਾਜ ਦੀ, ਪੰਜਾਬ ਦੀ, ਦੇਸ਼ ਦੀ, ਕੌਮ ਦੀ ਸੇਵਾ ਕਰਨ ਦਾ ਪਰਵਰਸ਼ੇ ਇਹਨਾਂ ਸ਼ਬਦਾਂ ਦੇ ਨਾਲ ਖੇਮਾਂ ਦਾ ਜਾਚਿਰ ਹੈ। ਅੰਤ ਵਿੱਚ ਸਾਰੀ ਸਤਿਕਾਰਯੋਗ ਸੰਗਤ ਸੰਗਤ ਦੇ ਵਿੱਚ ਰਾਜਮਾਨ ਪ੍ਰਮੁੱਖ ਸ਼ਖਸੀਅਤਾਂ, ਸਰਕਾਰਯੋਗ ਅਧਿਕਾਰੀ ਸਾਹਿਬਾਨ, ਸਰਕਾਰਯੋਗ ਵਕੀਲ ਸਾਹਿਬਾਨ, ਬਹੁਤ ਹੀ ਦੂਰ ਦੂਰ ਤੋਂ ਪੰਜਾਬ ਦੇ ਕੋਨੇ ਕੋਨੇ ਤੋਂ ਆਏ ਹੋਏ ਇਸ ਪਰਿਵਾਰ ਦੇ ਨਾਲ ਨੇੜਤਾ ਰੱਖਣ ਵਾਲੇ ਸਮੂਹ ਸਰਕਾਰਯੋਗ ਸੱਜਣ, ਪੰਜਾਬੀ ਯੂਨੀਵਰਸਿਟੀ ਤੋਂ ਸਮੂਹ ਸਰਕਾਰਯੋਗ ਪ੍ਰੋਫੈਸਰ ਸਾਹਿਬਾਨ, ਬਾਕੀ ਅਧਿਕਾਰੀ ਸਾਹਿਬਾਨ, ਮੈਂ ਸਾਰੀ ਸਰਕਾਰਯੋਗ ਸੰਗਤ ਦਾ ਦਿਲ ਦੀਆਂ ਗਹਿਰਾਈਆਂ ਚੋਂ ਗੁਰਦਾਨ ਪੂਰਵ ਧੰਨਵਾਦ ਕਰਦਾ ਹੋਇਆ ਫਤਿਹ ਬੁਲਾਉਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਉਂ ਜਿਉਂ ਤੇਰਾ ਤੇਰੇ ਕਿਉਂ ਹੋਵਣਾ, ਜੈ ਜੈ ਰੱਖੇ ਆਪ ਜੈ ਜੈ ਕਰੋਵਣ। ਸਾਡੇ ਇਸ ਇਲਾਕੇ ਦੇ ਐਮਐਲਏ ਸਾਹਿਬ ਸਤਿਗੁਰਬੀਰ ਸਿੰਘ ਸਿੱਧੂ ਜੀ ਨੂੰ ਬੇਨਤੀ ਹੈ ਕਿ ਉਹ ਵੀ ਪਰਿਵਾਰ ਦੇ ਨਾਲ ਸਾਨੂੰ ਸਾਂਝਾ ਕਰਨ। ਸਰਬੰਦਰ ਸਾਹਿਬ ਜਿਹੜੇ ਸਿੰਘ ਰਾਜੇ ਸਤਿਕਾਰੀ ਨੇ ਲੰਬਾ ਸਮਾਂ ਸਤਿਗੁਰਦੇਵ ਸਿੰਘ ਘੁੰਮਣ ਉਹਨਾਂ ਦੇ ਨਾਲ ਉਹਨਾਂ ਨੂੰ ਕੰਮ ਕਰਨ ਦਾ ਮੌਕਾ ਮਿਲਿਆ। ਉਹ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਸਦਾ ਗੁਰਦੇਵ ਸਿੰਘ ਘੁੰਮਣ ਆਈਏਐਸ ਉਹਨਾਂ ਦਾ ਅਚਾਨਕ ਚਲੇ ਜਾਂਦੇ ਇਸ ਦੁਨੀਆਂ ਤੋਂ, ਇੱਕੋ ਗੱਲ ਯਾਦ ਕਰਾਉਂਦਾ ਹੈ ਕਿ ਜਿਹੜੀ ਜ਼ਿੰਦਗੀ ਹੈ ਇਹ ਜ਼ਰੂਰੀ ਨਹੀਂ ਲੰਬੀ ਹੋਵੇ। ਇਹ ਜ਼ਿੰਦਗੀ ਮਹਾਨ ਹੋਣੀ ਚਾਹੀਦੀ ਹੈ। 100 ਸਾਲ ਵੀ ਜੇ ਅਸੀਂ ਜੀ ਲੈਂਦੇ ਹਾਂ ਤਾਂ ਵੀ ਇੱਕ ਦਿਨ ਜਾਣਾ ਹੀ ਪੈਣਾ ਹੈ। ਗੁਰਬਾਣੀ ਦੇ ਵਿੱਚ ਵਾਰ ਵਾਰ ਆਉਂਦਾ ਹੈ ਕਿ ਇਸ ਦੁਨੀਆਂ ਦੇ ਉੱਤੇ ਕੋਈ ਵੀ ਹਮੇਸ਼ਾ ਲਈ ਨਹੀਂ ਰਹਿਣ ਆਇਆ। ਰਾਮ ਗਿਓ ਰਾਮ ਗਿਓ ਜਾਤਾ, ਬਹੁਤ ਸੰਸਾਰ, ਬਹੁਤ ਪਰਿਵਾਰ, ਹਰ ਇੱਕ ਇਨਸਾਨ ਹੈ। ਕਿਸੇ ਨੇ ਜਲਦੀ, ਕਿਸੇ ਨੇ ਲੇਟ ਚਲੇ ਜਾਣਾ ਹੈ, ਪਰ ਉਸ ਇਨਸਾਨ ਦਾ ਆਉਣਾ ਸਾਰਥਕ ਹੈ ਜੋ ਸਮਾਜ ਦੇ ਵਾਸਤੇ, ਪਰਿਵਾਰ ਦੇ ਵਾਸਤੇ, ਦੇਸ਼ ਦੇ ਵਾਸਤੇ ਕੁਝ ਕਰ ਜਾਂਦਾ ਹੈ। ਸਰਦਾਰ ਗੁਰਦੇਵ ਸਿੰਘ ਘੁੰਮਣ ਇੱਕ ਬਹੁਤ ਨਿੱਘੀ ਸ਼ਖਸੀਅਤ ਸਨ ਜਿਨ੍ਹਾਂ ਦੇ ਉੱਤੇ ਮੈਂ ਸਕਦਾ ਇਹ ਢੁਕਦਾ ਹੈ, ਜਨਨੀ ਜਨੇ ਤਾਂ ਭਗਤ ਜਨ, ਜਾਂ ਦਾਨਾ ਜਾਂ ਸੂ।
ਉਹਨਾਂ ਦੀ ਆਪਣੀ ਜ਼ਿੰਦਗੀ ਮਾਪਿਆਂ ਦੀ ਉਹਨਾਂ ਦੇ ਰਿਟਾਇਰਮੈਂਟ ਦੇ ਵਿੱਚ ਕਾਫੀ ਸਮਾਂ ਸੀ ਪਰ ਜਿੰਨਾ ਚਿਰ ਵੀ ਉਹਨਾਂ ਨੇ ਆਪਣਾ ਜ਼ਿੰਦਗੀ ਸੰਸਾਰ ਦੇ ਵਿੱਚ ਬਿਤਾਈ ਇੱਕ ਪਿੰਡ ਦੇ ਵਿੱਚ ਜਨਮ ਲੈ ਕੇ ਇੱਕ ਸਧਾਰਨ ਪਰਿਵਾਰ ਦੇ ਵਿੱਚ ਜਨਮ ਲੈ ਕੇ ਉਹਨਾਂ ਨੇ ਆਪਣੀ ਮਿਹਨਤ ਆਪਣੇ ਸੰਘਰਸ਼ ਦੇ ਸਦਕਾ ਇੱਕ ਆਈਏਐਸ ਅਧਿਕਾਰੀ ਬਣਨ ਤੱਕ ਦਾ ਸਫ਼ਰ ਤੈਅ ਕੀਤਾ ਔਰ ਰੱਜ ਕੇ ਸੇਵਾ ਕੀਤੀ ਸਮਾਜ ਦੀ ਲੋਕਾਂ ਦੀ ਜਿਸ ਕਾਰਨ ਅੱਜ ਅਸੀਂ ਇੱਥੇ ਉਹ ਗਿਣਤੀ ਦੇ ਵਿੱਚ ਉਹਨਾਂ ਦੇ ਰਿਸ਼ਤੇਦਾਰ ਦੋਸਤ ਮਿੱਤਰ ਇਕੱਠੇ ਹੋਏ ਹਨ ਉਹਨਾਂ ਨੂੰ ਉਹਨਾਂ ਦੀ ਅੰਤਮ ਅਰਦਾਸ ਦੇ ਵਿੱਚ ਸ਼ਾਮਿਲ ਹੋਣ ਲਈ ਕੁਝ ਮਹੀਨੇ ਪਹਿਲਾਂ ਜਦੋਂ ਉਹਨਾਂ ਨੇ ਵਿਦੇਸ਼ ਜਾਣਾ ਸੀ ਇਲਾਜ ਕਰਵਾਉਣ ਦੇ ਵਾਸਤੇ ਪਲੈਨਿੰਗ ਡਿਪਾਰਟਮੈਂਟ ਦੇ ਵਿੱਚ ਹੈੱਡ ਆਫ ਦੀ ਡਿਪਾਰਟਮੈਂਟ ਦੀ ਪੋਸਟ ਖਾਲੀ ਹੋ ਗਈ ਮੈਂ ਉਹਨਾਂ ਨੂੰ ਉਹਨਾਂ ਦਾ ਇਹ ਚਾਰਜ ਦੇਣਾ ਚਾਹੁੰਦਾ ਸੀ ਅਡੀਸ਼ਨਲ ਚਾਰਜ ਉਹ ਮੇਰੇ ਕੋਲ ਆਏ ਕਹਿਣ ਲੱਗੇ ਕਿ ਸਰ ਤੁਹਾਡਾ ਧੰਨਵਾਦ ਮੈਨੂੰ ਕੰਮ ਕਰਨ ਦੇ ਵਿੱਚ ਕੋਈ ਦਿੱਕਤ ਨਹੀਂ ਹੈ ਪਰ ਮੈਂ ਬਾਹਰ ਜਾਣਾ ਹੈ ਤਾਂ ਮੈਨੂੰ ਪਤਾ ਲੱਗਾ ਕਿ ਉਹਨਾਂ ਨੂੰ ਇਸ ਤਰ੍ਹਾਂ ਦੀ ਇੱਕ ਨਾਮਰਾਤ ਬਿਮਾਰੀ ਉਹਨਾਂ ਨੂੰ ਹੋ ਗਈ ਸੀ ਭਾਵੇਂ ਉਹਨਾਂ ਨੇ ਜ਼ਿੰਦਗੀ ਦੇ ਵਿੱਚ ਬਹੁਤ ਸੰਘਰਸ਼ ਕੀਤੇ ਔਰ ਕੋਈ ਲੜਾਈ ਉਹਨਾਂ ਨੇ ਹਾਰੀ ਨਹੀਂ ਪਰ ਜਿਸ ਤਰ੍ਹਾਂ ਕਿ ਪਰਮਾਤਮਾ ਨੇ ਦੇਖਿਆ ਹੋਇਆ ਸੀ ਉਸ ਲੜਾਈ ਦੇ ਹੱਥੋਂ ਉਹ ਆਪਣੀ ਇਹ ਅੰਤਮ ਲੜਾਈ ਹਾਰ ਗਏ ਤੇ ਪਰਮਾਤਮਾ ਦੇ ਚਰਨਾਂ ਦੇ ਵਿੱਚ ਆਦਰ ਅੱਜ ਜਿੰਨਾ ਮਰਜ਼ੀ ਆਪਾਂ ਕਹਿ ਲਈਏ ਗੁਰਬਾਣੀ ਦਾ ਆਸਰਾ ਵੀ ਲੈਂਦੇ ਹਾਂ ਆਪਾਂ ਮੁੜ ਲੈਂਦੇ ਹਾਂ ਧਰਵਾਸਾ ਦਿੰਦੇ ਹਾਂ ਦੂਜੇ ਨੂੰ ਪਰਿਵਾਰ ਨੂੰ ਪਰ ਮੈਂ ਇਹ ਸਮਝਦਾ ਕਿ ਆਪਾਂ ਦੁਨਿਆਵੀ ਜੀਵ ਹਾਂ ਜਦੋਂ ਪਰਿਵਾਰ ਦੇ ਵਿੱਚੋਂ ਕੋਈ ਸੱਜਣ ਪਿਆਰਾ ਮਿੱਤਰ ਭੈਣ ਭਰਾ ਬਾਪ ਜਾਂ ਘਰ ਦਾ ਸਾਈ ਚਲਾ ਜਾਂਦਾ ਹੈ ਤਾਂ ਸਿਰਫ ਉਸ ਇਨਸਾਨ ਨੂੰ ਹੀ ਉਹਦਾ ਜਿਹੜਾ ਦੁੱਖ ਹੈ ਉਹ ਮਹਿਸੂਸ ਹੁੰਦਾ ਹੈ ਔਰ ਉਹਦੀ ਕਮੀ ਮਹਿਸੂਸ ਹੁੰਦੀ ਹੈ ਆਪਾਂ ਨੂੰ ਸਾਰਿਆਂ ਨੂੰ ਮਹਿਸੂਸ ਹੋਈ ਪਰ ਜੋ ਕਮੀ ਉਹਨਾਂ ਦੇ ਪਰਿਵਾਰਕ ਮੈਂਬਰ ਨੂੰ ਮਹਿਸੂਸ ਹੁੰਦੀ ਹੈ ਉਹ ਅਗਹਿ ਤੇ ਅਸਹਿ ਫਿਰ ਵੀ ਸਾਡੇ ਕੋਲ ਕੋਈ ਚਾਰਾ ਨਹੀਂ ਹੈ ਇਸ ਕਰਕੇ ਆਪਾਂ ਸਵਾਏ ਗੁਰੂ ਮਹਾਰਾਜ ਦਾ ਮੋਟ ਆਸਰਾ ਲੈਣ ਤੋਂ ਸਵਾ ਕਰ ਵੀ ਕੁਛ ਨਹੀਂ ਸਕਦੇ ਸੋ ਆਪਾਂ ਸਾਰੇ ਉਸ ਅਕਾਲ ਪੁਰਖ ਦੇ ਅੱਗੇ ਬੇਨਤੀ ਕਰਦੇ ਹਾਂ ਅਰਦਾਸ ਕਰਦੇ ਹਾਂ ਕਿ ਉਹਨਾਂ ਦੇ ਪਰਿਵਾਰ ਦੇ ਮੈਂਬਰਾਂ ਨੂੰ ਉਹਨਾਂ ਦਾ ਬੇਟਾ ਬੇਟੀ ਉਹਨਾਂ ਦੇ ਪਰਿਵਾਰ ਦੇ ਉਹਨਾਂ ਦੀ ਪਤਨੀ ਸਾਰਿਆਂ ਨੂੰ ਭਰਾਵਾਂ ਰਿਸ਼ਤੇਦਾਰਾਂ ਨੂੰ ਇਸ ਔਖੇ ਵੇਲੇ ਪਰਮਾਤਮਾ ਜ਼ਰੂਰ ਸਹਾਈ ਹੋਵੇ ਇਸ ਭਾਣੇ ਨੂੰ ਮੰਨਣ ਦਾ ਬਲ ਬਖਸ਼ੇ ਸੋ ਸਰਦਾਰ ਗੁਰਦੇਵ ਸਿੰਘ ਘੁੰਮਣ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ ਉਹਨਾਂ ਦੀ ਰੂਹ ਨੂੰ ਸ਼ਾਂਤੀ ਬਖਸ਼ੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹੋ ਜਿਹੇ ਬਹੁਤ ਸਾਰੇ ਇਹ ਯਾਦਾਂ ਕੌਣ ਦੇ
ਸੁਣਿਆ ਹੁਣ ਜ਼ਿਆਦਾ ਸਮਾਂ ਨਾ ਮਿਲਦਿਆਂ ਸਾਡੇ ਇਸ ਪਰਿਵਾਰ ਦੇ ਬਹੁਤ ਹੀ ਨਜ਼ਦੀਕੀ ਦੋਸਤ ਸਰਦਾਰ ਰਣਜੀਤ ਸਿੰਘ ਸਿੱਧੂ ਪਰਿਵਾਰ ਵੱਲੋਂ ਸਾਰੀ ਸੰਗਤ ਦਾ ਧੰਨਵਾਦ ਕਰਨਗੇ। ਵਿਦਾਏ ਦੋਸਤ ਬੇ ਚੁੱਪ ਹੂੰ ਤੋ ਨਾ ਹੱਥ ਲੋਕ ਹੱਸਦੇ ਹੈ ਬਾਤ ਪਾਤਰ ਚਲੇ ਜਾਏ ਤੋ ਇਸ ਤੋਂ ਗੱਲ ਨਹੀਂ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੱਚੀ ਤੇ ਸੁੱਚੀ ਕੌਲ ਦੇ ਚੁਣੇ ਹੋਏ ਸਾਧ ਸੰਗਤ ਆਓ ਰਸਤਾ ਪਿੱਤਰ ਕਰੀਏ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਡੇ ਰਵਲੇ ਸੱਜਣ ਮੇਰੇ ਛੋਟੇ ਵੀ ਸਰਦਾਰ ਗੁਰਦੇਵ ਸਿੰਘ ਕੋਮਲ IAS ਜਿਹੜੇ ਇੱਕ ਨਾਮ ਰਾਜ ਬਿਮਾਰੀ ਦੇ ਨਾਲ ਟਾਕਰਾ ਕਰਦੇ ਹੋਏ ਆਪਣੇ ਸਵਾਸਾਂ ਦੀ ਪੂੰਜੀ ਲੈ ਕੇ ਸਾਡੇ ਸੰਸਾਰ ਦੇ ਵਿੱਚੋਂ ਪਰ ਜਵਾਨੀ ਵਿੱਚ ਚਲੇ ਗਏ ਨੇ ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਨ ਲਈ ਉਹਨਾਂ ਦੇ ਮਿੱਤਰ ਦੋਸਤ ਜਮਾਤੀ ਰਿਸ਼ਤੇਦਾਰ ਉਹਨਾਂ ਦੇ ਨਾਲ ਸਹਿਚਾਰ ਰੱਖਣ ਵਾਲੇ ਉਹਨਾਂ ਦੇ ਬੈਚਮੇਟ IAS ਅਧਿਕਾਰੀ ਸ਼ੈਸ਼ ਜੱਜ MLA ਸਾਬਕਾ MLA ਤੇ ਹੋਰ ਸਾਰੇ ਖੇਤਰਾਂ ਦੇ ਵਿੱਚੋਂ ਮੈਂ ਦੇਖ ਰਿਹਾ ਗਮਗੀਨ ਹਾਲਾਤ ਦੇ ਵਿੱਚ ਬੈਠੇ ਜਿਵੇਂ ਪੱਟੀ ਸਾਹਿਬ ਨੇ ਤੇ ਲੱਡਰ ਸਾਹਿਬ ਨੇ ਵਰਣਨ ਕੀਤਾ ਕਿ ਜਿਹੜਾ ਇਨਸਾਨ ਇਸ ਦੁਨੀਆਂ ਤੇ ਆਉਂਦਾ ਹੈ ਉਹ ਇਸ ਦੁਨੀਆਂ ਤੇ ਆਪਣਾ ਦਾਣਾ ਪਾਣੀ ਉੱਤੇ ਕਿੰਨੇ ਸਾਸ ਗਾਸ ਨੇ ਉਹ ਲਹਾ ਕੇ ਲਿਆਉਂਦਾ ਲੇਕਿਨ ਸਾਨੂੰ ਇਸ ਗੱਲ ਦਾ ਪਤਾ ਨਹੀਂ ਕਿ ਉਹਦੇ ਸਾਸ ਗਾਸ ਦਾ ਦਾਣਾ ਪਾਣੀ ਕਿੰਨਾ ਹੈ। ਜਦੋਂ ਅਸੀਂ ਦੁਨਿਆਵੀ ਲੋਕ ਜਿਹੜੇ ਆ ਅਸੀਂ ਅੰਦਾਜ਼ਾ ਲਗਾਉਂਦੇ ਹਾਂ ਕਿ 80-90-70 ਜਿੰਨਾ ਸਾਲ ਦੀ ਉਮਰ ਤੱਕ ਇਨਸਾਨ ਜਿਹੜਾ ਹੈ ਉਹ ਆਪਣੀ ਉਮਰ ਭੋਗ ਕੇ ਜਾਂਦਾ ਹੈ ਲੇਕਿਨ ਜਦੋਂ ਉਸ ਤੋਂ ਪਹਿਲਾਂ ਕੋਈ ਇਨਸਾਨ ਚਲਾ ਜਾਵੇ ਤਾਂ ਅਸੀਂ ਗੁਰਬਾਣੀ ਦੀ ਤੁਕ ਦਾ ਸਾਰਾ ਲੈਂਦੇ ਹਾਂ ਕਿ ਕਿਹੜੇ ਕਿਹੜੇ ਦੇ ਹਨ ਚਿੰਤੇ ਵਾਜਪਾਈ ਵਾਜਪਾਈ ਸਰਬ ਦੇ ਕੇ ਲਾ ਦਿੱਤੀ ਜੋ ਗੱਲ ਚਿੰਤਾ ਚਿੰਤ ਸਰ ਸੋਏ ਲਾ ਕੇ ਲਾ ਦਿੱਤੀ ਗੁਰਬਾਣੀ ਦੇ ਇੱਕ ਅਧਿਆਤਮਕ ਅਰਥ ਤੇ ਇੱਕ ਦੁਨਿਆਵੀ ਅਰਥ ਹੈ। ਜਦੋਂ ਅਸੀਂ ਦੁਨਿਆਵੀ ਅਰਥਾਂ ਦੀ ਗੱਲ ਕਰਦੇ ਹਾਂ ਤਾਂ ਸਾਡੇ ਵੀਰ ਦਾ ਇਸ ਉਮਰ ਦੇ ਵਿੱਚ ਚਲੇ ਜਾਣਾ ਸਾਨੂੰ ਉਹ ਬਰਦਾਸ਼ਤ ਨਹੀਂ ਹੁੰਦਾ। ਖਾਸ ਕਰਕੇ ਮੇਰੀ ਭੈਣ ਜਿੰਦਰ ਕੌਰ ਮੇਰੀ ਬੱਚੀ ਤਪਿੰਦਰ ਕੌਰ ਮੇਰਾ ਬੱਚਾ ਦਾ ਹਰਸ਼ ਸਿੰਘ ਘੁੰਮਣ ਮੇਰਾ ਵੀਰ ਰਾਜਵੀਰ ਸਿੰਘ ਉਮਰ ਜਿਸ ਪਰਿਵਾਰ ਨਾਲ ਮੇਰੇ ਪਿਛਲੇ 30 ਸਾਲਾਂ ਦੇ ਪਰਿਵਾਰਕ ਰਿਸ਼ਤਾ ਹੈ। ਸਾਡੇ ਬੱਚੇ ਇਕੱਠੇ ਸਕੂਲ ਚ ਪੜ੍ਹਨ ਜਾਂਦੇ ਸਾਡਾ ਖੇਤਾਂ ਦੇ ਨਾਲ ਖੇਤ ਵੀ ਨਾਲ ਲੱਗਦੇ ਨੇ ਪਿੰਡਾਂ ਨਾਲ ਪਿੰਡ ਵੀ ਲੱਗਦੇ ਨੇ ਸੁਭਾਅ ਤੋਂ ਵੀ ਸਾਡੇ ਕਾਫੀ ਸਾਰੇ ਇੱਕ ਦੂਜੇ ਨਾਲ ਵਿਚਾਰ ਮਿਲਦੇ ਨੇ ਅਸੀਂ ਗੁਆਂਢੀ ਵੀ ਰਹੇ। ਸਰਦਾਰ ਗੁਰਦੇਵ ਸਿੰਘ ਨੇ ਬਹੁਤ ਅੱਛੀ ਪੜ੍ਹਾਈ ਕੀਤੀ MA ਡਿਗਰੀ ਕੀਤੀ MBA ਕੀਤਾ ਪਹਿਲਾਂ ਸਾਇੰਸ ਟੈਕ ਦੇ ਵਿੱਚ ਨੌਕਰੀ ਕੀਤੀ ਕੰਪੀਟੀਸ਼ਨ ਰੱਖ ਲਿਆ ਫਿਰ PCS ਦੇ ਵਿੱਚ ਆਏ ਹੁਣ ਇੰਡੀਅਨ ਐਰੋਸਪੇਸ ਸਰਵਿਸ ਦੇ ਵਿੱਚ ਨੌਕਰੀ ਕਰ ਰਹੇ ਸਨ। ਆਪਣੇ ਬੱਚਿਆਂ ਨੂੰ ਬਹੁਤ ਅੱਛੀ ਪੜ੍ਹਾਈ ਉਹਨਾਂ ਨੇ ਬੇਟੀ ਨੂੰ ਲੰਡਨ ਤੋਂ ਤੇ ਕਾਕੇ ਨੂੰ USA ਤੋਂ ਪੜ੍ਹਾਈ ਉਹਨਾਂ ਨੂੰ ਪ੍ਰਦਾਨ ਕੀਤੀ ਔਰ ਦੋਨੇ ਬੱਚੇ ਆਪੋ ਆਪਣੇ ਕੰਮ ਦੇ ਉੱਤੇ ਰੁਜ਼ਗਾਰ ਦੇ ਉੱਤੇ ਲੱਗੇ ਸਨ ਲੇਕਿਨ ਜਦੋਂ ਇਹ ਨਾਮ ਰਾਤ ਬਿਮਾਰੀ ਨੇ ਆ ਕੇ ਉਹਨਾਂ ਨੂੰ ਕਹਿ ਰਿਹਾ ਦੋਨੇ ਬੱਚੇ ਆਪਣੀ ਨੌਕਰੀ ਛੱਡ ਕੇ ਆਪਣੇ ਪਿਤਾ ਜੀ ਦੀ ਹਿਫਾਜ਼ਤ ਲਈ ਅਮਰੀਕਾ ਲੈ ਕੇ ਗਏ ਉਹਨਾਂ ਨੇ ਬਹੁਤ ਜ਼ਿਆਦਾ ਤਰੱਕੀ ਕੀਤੀ। ਮੈਂ ਯਾਦ ਕਰਦਾ ਪਿਛਲੇ ਸਮੇਂ ਨੂੰ ਸਰਦਾਰ ਗੁਰਦੇਵ ਸਿੰਘ ਨੇ ਆਪਣੇ ਪਿਤਾ ਜੀ ਦੀ ਤੇ ਮਾਤਾ ਜੀ ਦੀ ਬਹੁਤ ਜ਼ਿਆਦਾ ਹਿਫਾਜ਼ਤ ਕੀਤੀ ਉਹਨਾਂ ਨੂੰ ਬਿਮਾਰੀ ਦੇ ਹਾਲ ਦੇ ਵਿੱਚ ਬਹੁਤ ਜ਼ਿਆਦਾ
ਪਾਤਸ਼ਾਹ